प्यार नाल सारी संगत सब तो पहला जोड़ो दोवें हाथ अदब सत्कार नाल फतेह बुलाओ जी आखो वाहिगुरु जी का खालसा वाहिगुरु जी की फतेह। भाई गुरप्रीत सिंह जी शिमले वाले बड़े प्यार नाल आप सारिया संगतां दे कीर्तन राही दर्शन कर रहे सन। कई प्रेमी काफ़ी लंबे समय तो बैठे होंगे, चलो दो चार मिनट कई टहल के लत्तां सीधियां करके फिर आ जाना सब ने। जिन्हें गए ने थोड़े बहुते मैनू पता एक एक दो दो जाने होर लैके ही आवे। कह दो वाहिगुरु थोड़ा जहा समा आप लाना है, ज़्यादा नहीं, पर एको एक मंगे एको एक बेनती जरा जिथे भी बैठा हूँ टिकया रवे। चंद मिनट ने लाहा पूरा पूरा लैण का यतन करो। धन गुरु गोबिंद सिंह साहब सच्चे पातशाही का आगमन पुरब, बड़े प्यार नाल इतों दियां सारियां संगतां नाल विसाखी के पुरब नूं भी समर्पित सारा समागम। तो मेरे मन की भावना बनी है कीर्तन की प्रारंभता एक दो मिनट वाहिगुरु गुरु मंत्र के जाप में जुड़ के करिए। तद तक जो बाहर भी गए सारे ने अंदर आ जाना, उस तो बाद गुरु गोबिंद सिंह महाराज जी आप सब ने जी आया कहना। सारी संगत के चरणों च सनेमर बेनती, चौंकड़े मारो थोड़ा जहा समा चंद मिनट चौंकड़े मारो, भावना बनाओ। गुरु ग्रंथ साहब जी के रूप से हाजिर नाजर कलगिया वाला चौंकड़ा मार के बैठा है, तो सारी संगत जुड़े हो जी प्यार नाल। जिवें किसी बच्चे नूं किसी चीज़ की लोड़ होवे अपने प्यो का कुर्ता फड़ के ना कहिंदा पिता जी डैडी जी पापा जी, इस तरह वाहिगुरु नूं भी ना जी कह के बुलाए। कृपा करो सारे कोई ढिली बात ना बोले। वाहिगुरु जी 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 सारे बोलो वाहिगुरु जी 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 लाओ हाजरियां वाहिगुरु जी वाहिगुरु जी वाहिगुरु जी वाहिगुरु जी तेरा सब सदका वाहिगुरु जी तेरा सब सदका
वाहेगुरु जी तेरी सब कृपा वाहेगुरु जी बोलो वाहेगुरु जी वाहेगुरु जी वाहेगुरु जी वाहेगुरु जी वाहेगुरु सारे नव हाजरी वाहेगुरु जी वाहेगुरु जी वाहेगुरु जी वाहेगुरु जी गुरु वाहेगुरु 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 सारे वाहेगुरु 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 समा मुड़ नहीं लगना सारे वाह गुरु गुरु वाह वाह भाई वाह वाह गुरु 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 वाह वाहेगुरु जी वाहेगुरु जी वाहेगुरु जी वाहेगुरु जी पढ़ो वाहेगुरु जी वाहेगुरु जी वाहेगुरु जी वाहेगुरु जी कलगियां वालियां वाहेगुरु जी बजा वालियां वाहेगुरु जी पुनी वालियां वाहेगुरु जी पटने वालियां वाहेगुरु जी वाहेगुरु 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 पहले शब्द विच गुरु वाहेगुरु ना गुरु गोविंद सिंह साहिब सच्चे पातशाह जी नु जी आया कहना बेनती है सारे कृपा करो सारे करता कर आया करता कर पढ़ो पढ़ो करता कर आया करता कर आया नस बंजो किल बिखो नस बंजो किल
विखो करता कर आया बंजो किल लिखो नस बंजो किल दूते दहन पया गोविंद प्रगटाया सहज मेला बिन बंत नानक सुख सहज मेला प्रभु आप मन
सच मंगल गावो ता प्रभु पावो सोहिलड़ा जुग चारे अपने कर आया थान सुहाया कारज शब्द सवारे ज्ञान महारस नितनी अंजन तिर पवन रूप दिखाया सखी मिलो रस मंगल गावो हम कर साजन आया नस वंजो किल विखो आवो सजना हाँ देखा दर्शन तेरा राम बजावणिया करे अपनड़े खड़ी तका मैं मन चाओ कनेरा राम मन चाओ कनेरा सुन प्रभु मेरा मैं तेरा परवासा दर्शन देख पई लह केवल जन्म मरण दुख नसा सगली जोत जाता तू सोई मिलिया पाए सुबाए नानक साजन का बल जाइए साच मिले कर आए नस बंजो किल विखो नस बंजो किल विखो तन गुरु कलगी वाले तन गुरु बजा वाले तन गुरु कलगी वाले तन गुरु बजा वाले कीर्तन करो तन गुरु कलगी वाले तन गुरु बजा वाले तन गुरु कलगी वाले तन गुरु बजा वाले वाहे वाहे गुरु नस वंजो किल
नस बंजो किले विखो। सारी संगत धन गुरु गोबिंद सिंह साहिब जी दे प्यार और सत्कार दे विच आपो अपनी रसना नू करो पवित्र। जोड़ो दोवें हाथ एक बारी सारे उच्चारण करो जी सतनाम श्री वाहेगुरु। अगर अजे भी कोई रह गया बेनती मनो एक बारी सारे आखो जी सतनाम श्री वाहेगुरु। समा काफी हो गया है पर जेड़े प्यार वाले ने जिन्हां दे अंदर धन गुरु गोबिंद सिंह साहिब सच्चे पातशाह जी दे प्रति इश्क है ਉਹ ਨਾ ਅੱਕਦੇ ਨੇ ਨਾ ਚੱਕਦੇ ਨੇ ਨਾ ਥੱਕਦੇ ਨੇ ਕਹਿੰਦੇ ਵਾਹਿਗੁਰੂ। ਉਦਾਂ ਘਰਾਂ ਦੇ ਵਿੱਚ ਜੇ ਆਮ ਤੌਰ 'ਤੇ ਬੈਠੇ ਹੋਈਏ ਨਾ ਸੱਚਾਈ ਇਹ ਤੁਹਾਡੇ ਨਾਲ ਬੀਤਦੀ ਹੈ ਗੱਲ 12 12 1 1 ਵਜੇ ਤੱਕ ਸਾਡੇ ਘਰ ਟੈਲੀਵਿਜ਼ਨ ਬੰਦ ਨਹੀਂ ਹੁੰਦੇ ਕਹਿੰਦੇ ਵਾਹਿਗੁਰੂ ਗੱਜ ਕੇ ਬੋਲੋ ਵਾਹਿਗੁਰੂ। ਸਾਡੇ ਘਰ 12 12 1 1 ਵਜੇ ਤੱਕ ਟੀਵੀ ਬੰਦ ਨਹੀਂ ਹੁੰਦੇ ਤੇ ਉਸ ਮੁਤਾਬਕ ਵੇਖਾਂ ਤੇ ਅਜੇ ਸਮਾਂ ਹੋਇਆ ਹੀ ਕੁਝ ਨਹੀਂ। ਹਾਂਜੀ ਚੰਦ ਕਮੈਂਟ ਨੇ ਮੈਂ ਬਹੁਤਾ ਸਮਾਂ ਨਹੀਂ ਲਾਉਣਾ ਪਰ ਇੱਕੋ ਇੱਕ ਮੰਗ ਹੈ ਤੁਹਾਡੇ ਕੋਲੋਂ ਜਿੰਨੇ ਬੈਠੇ ਹੋ ਥੋੜ੍ਹਾ ਇਕਾਗਰਤਾ ਨਾਲ ਬਹਿਣਾ ਇਕਾਗਰਤਾ ਨਾਲ ਟਿਕਾਅ ਵਿੱਚ ਬਹਿਣਾ ਟਿਕਾਅ ਵਿੱਚ ਤੇ ਇੱਕ ਬੇਨਤੀ ਮੰਨੋ ਹਾਂ ਥੋੜ੍ਹਾ ਜਿਹਾ ਸਾਵਧਾਨ ਹੋ ਜਾਓ ਥੋੜ੍ਹਾ ਜਿਹਾ ਸਾਵਧਾਨ ਹੋਵੋ। ਕਈਆਂ ਨੇ ਐਂ ਲੱਕ ਆਪਣਾ ਕੀਤਾ ਕੋਈ ਕਿੱਧਰ ਕੋਈ ਕਿੱਧਰ ਥੋੜ੍ਹਾ ਜਿਹਾ ਸਾਵਧਾਨ ਹੋ ਜਾਓ ਅਤੇ ਤੁਹਾਡਾ ਆਲਸ ਤੁਹਾਡੀ ਸੁਸਤੀ ਥੋੜ੍ਹੀ ਹੋਰ ਦੂਰ ਹੋ ਜਾਏਗੀ। ਜਿਹੜੇ ਮਗਰ ਬੈਠੇ ਨਾ ਬੇਨਤੀ ਮੰਨ ਲਓ ਥੋੜ੍ਹਾ ਥੋੜ੍ਹਾ ਨਾਲ ਨਾਲ ਹੋ ਜਾਓ ਉੱਠ ਕੇ ਅੱਗੇ ਅੱਗੇ ਆ ਜਾਓ ਬਚਨ ਮੰਨੋ ਗੁਰਮੁਖੋ। ਭੈਣਾਂ ਨੂੰ ਵੀ ਬੇਨਤੀ ਹੈ ਮੇਰੀਆਂ ਭੈਣਾਂ ਥੋੜ੍ਹਾ ਥੋੜ੍ਹਾ ਨਾਲ ਨਾਲ ਹੋ ਜਾਓ 15-20 ਮਿੰਟ ਬਸ ਮੈਂ ਲਾਉਣੇ ਨੇ ਬਸ ਥੋੜ੍ਹਾ ਸਾਵਧਾਨਤਾ ਦਿੰਦਾ ਵੇਖਿਓ ਹੁਣੇ ਤੁਹਾਡੇ ਅੰਦਰ ਸੁਚੇਤਤਾ ਆ ਜਾਣੀ। ਇੱਕ ਵਾਰੀ ਬੋਲੋ ਵਾਹਿਗੁਰੂ ਵਾਹਿਗੁਰੂ ਨਹੀਂ ਏਦਾਂ ਨਹੀਂ ਗੱਜ ਕੇ ਬੋਲੋ ਵਾਹਿਗੁਰੂ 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 ਵਾਹਿਗੁਰੂ। ਅੱਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਆਗਮਨ ਪੁਰਬ ਤੁਸੀਂ ਮਨਾ ਰਹੇ। ਕਲਗੀਆਂ ਵਾਲੇ ਵਰਗਾ ਕਲਗੀਆਂ ਵਾਲਾ ਹੀ ਇਹ ਦੂਜਾ ਕੋਈ ਨਹੀਂ ਕਹਿ ਦਿਓ ਵਾਹਿਗੁਰੂ। ਲੱਖ ਕੋਈ ਪਖੰਡ ਕਰ ਲਵੇ ਲੱਖ ਕੋਈ ਗੁਰੂ ਗੋਬਿੰਦ ਸਿੰਘ ਸਾਹਿਬ ਵਰਗੇ ਸਵਾਂਗ ਰਚਾ ਲਵੇ ਲੱਖ ਕੋਈ ਉਹਨਾਂ ਵਰਗੀ ਪੁਸ਼ਾਕ ਪਾ ਲਵੇ ਪਰ ਬਾਜਾਂ ਵਾਲੇ ਪਿਤਾ ਦਾ ਮੁਕਾਬਲਾ ਕੌਣ ਕਰੇਗਾ ਕਹਿ ਦਿਓ ਵਾਹਿਗੁਰੂ। ਹੈ ਜਕਾਰੇ ਦੀ ਆਵਾਜ਼ ਬੜੀ ਉੱਚੀ ਆਈ ਪਰ ਸਤਿ ਸ੍ਰੀ ਅਕਾਲ ਦੀ ਤੁਹਾਡੀ ਢਿੱਲੀ ਆਈ ਹੈ। ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਗੁਰੂ ਗੋਬਿੰਦ ਸਿੰਘ ਸਾਹਿਬ ਹੀ ਦੂਜਾ ਕੋਈ ਨਹੀਂ। ਅਸਲੀਅਤ ਗੱਲ ਜੇ ਜਿਸ ਪਾਸਿਓਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤੁਸੀਂ ਇਤਿਹਾਸ ਪੜ੍ਹ ਲਓ ਜਿਸ ਪਾਸਿਓਂ ਵੀ ਤੁਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਿਫਤ ਸੁਣ ਲਓ ਤੁਹਾਡਾ ਸੀਸ ਝੁਕਦਾ ਜਾਏਗਾ ਝੁਕਦਾ ਜਾਏਗਾ ਤੇ ਤੁਸੀਂ ਅੰਦਰੋਂ ਇਹ ਅਰਦਾਸਾਂ ਕਰੋਗੇ ਹੇ ਬਾਜਾਂ ਵਾਲਿਆ ਜੇ ਕਿਤੇ ਮੈਨੂੰ ਅਗਲਾ ਜਨਮ ਵੀ ਦੇਣਾ ਹੀ ਤੇ ਉਸ ਮਾਂ ਦੇ ਘਰ ਵਿੱਚ ਦੇਵੀ ਜਿਹੜੀ ਬਚਪਨ ਵਿੱਚ ਮੈਨੂੰ ਤੇਰੀ ਬਾਣੀ ਤੇ ਬਾਣੇ ਦੇ ਲੜ ਲਾ ਦੇਵੇ ਕਹਿ ਦਿਓ ਵਾਹਿਗੁਰੂ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਛਾਣੋਗੇ ਸੁਣਿਓ ਪਿਤਾ ਜੀ ਕੌਣ ਨੇ ਪੂਰੀਆਂ ਵਡਿਆਈਆਂ ਤੇ ਕੋਈ ਵੀ ਨਹੀਂ ਕਰ ਸਕਦਾ ਇੱਕ ਅਧੂਰਾ ਪੂਰੇ ਦੀ ਕਿਆ ਵਡਿਆਈ ਕਰੇਗਾ ਹੈਂਜੀ ਪਰ ਆਓ ਚੰਦ ਕਮਿੰਟ ਪਿਤਾ ਜੀ ਦੀ ਵਡਿਆਈ ਕਰਨ ਦਾ ਯਤਨ ਕਰੀਏ। ਇਸ ਵਾਸਤੇ ਵਡਿਆਈ ਨਹੀਂ ਕਿ ਆਪਾਂ ਪਿਤਾ ਦੀ ਵਡਿਆਈ ਦਾ ਕੋਈ ਅੰਤ ਪਾ ਲੈਣਾ ਨਹੀਂ ਵਡਿਆਈ ਇਸ ਵਾਸਤੇ ਕਰਨੀ ਹੈ ਕਿ ਕਿਸੇ ਨਾ ਕਿਸੇ ਢੰਗ ਨਾਲ ਸਾਡੇ ਮਨ ਦੇ ਉੱਤੋਂ ਪਾਪਾਂ ਦੀ ਤਹਿ ਥੋੜ੍ਹੀ ਬਹੁਤੀ ਹਲਕੀ ਹੋ ਜੇ ਤਾਂ ਕਰਕੇ ਵਡਿਆਈ ਸੁਣਿਓ ਧਿਆਨ ਨਾਲ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੀਵਨ ਜਿੱਧਰੋਂ ਵੀ ਲੈ ਲਓ ਇੱਕ ਗੁਰਮੁਖ ਪਿਆਰਾ ਬੈਠਾ ਹੈ ਉਸ ਗੁਰਮੁਖ ਦਾ ਨਾਮ ਹੈ ਬਾਬਾ ਆਨੰਦ ਸਿੰਘ ਤੁਹਾਨੂੰ ਪਤਾ ਹੀ ਹੈ ਬੜੀ ਕਮਾਈ ਵਾਲੇ ਗੁਰਸਿੱਖ ਹੋਏ ਨੇ ਸਾਡੀ ਕੌਮ ਦੇ
ਔਰ ਕਮਾਈ ਵਾਲਿਆਂ ਦਾ ਸਤਿਕਾਰ ਡਟ ਕੇ ਕਰਿਆ ਕਰੋ। ਭਾਈ ਸਾਹਿਬ ਭਾਈ ਰਣਧੀਰ ਸਿੰਘ ਵਰਗਿਆਂ ਦਾ, ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵਰਗਿਆਂ ਦਾ, ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਵਰਗਿਆਂ ਦਾ, ਬਾਬਾ ਨੰਦ ਸਿੰਘ, ਬਾਬਾ ਈਸ਼ਰ, ਆਹ ਜਿਹੜੀਆਂ ਕਮਾਈ ਵਾਲੀਆਂ ਰੂਹਾਂ ਹੋਈਆਂ ਨੇ, ਇਹਨਾਂ ਦਾ ਸਤਿਕਾਰ ਡਟ ਕੇ ਕਰਿਆ ਕਰੋ। ਭਾਈ ਕਹਿ ਦਿਓ ਵਾਹਿਗੁਰੂ। ਜੇ ਨਹੀਂ ਸਤਿਕਾਰ ਕਰੋਗੇ ਨਾ ਪਿਆਰੇ ਗੁਰਸਿੱਖਾਂ ਦਾ, ਗੱਲ ਸੁਣਿਓ ਮੇਰੀ, ਜੇ ਤੁਸੀਂ ਰੰਗ ਰਤੜੇ ਪਿਆਰੇ ਗੁਰਸਿੱਖਾਂ ਦਾ ਸਤਿਕਾਰ ਨਹੀਂ ਕਰੋਗੇ, ਇਹਦਾ ਮਤਲਬ ਤੁਹਾਨੂੰ ਅਜੇ ਤੱਕ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨ ਦੀ ਵੀ ਜਾਚ ਨਹੀਂ ਆਈ। ਸੁਣਿਓ ਮੇਰੇ ਲਫ਼ਜ਼ ਦੁਬਾਰਾ, ਜੇ ਤੁਸੀਂ ਰੱਬ ਦੇ ਰੰਗੇ ਹੋਏ ਮਹਾਂਪੁਰਖਾਂ ਦਾ, ਕਮਾਈ ਵਾਲੇ ਗੁਰਸਿੱਖਾਂ ਦਾ ਸਤਿਕਾਰ ਨਹੀਂ ਕਰੋਗੇ, ਸਮਝ ਲੈਣਾ ਅਜੇ ਤੱਕ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨ ਦੀ ਜਾਚ ਵੀ ਨਹੀਂ ਆਈ। ਕਿਉਂ? ਕਿਉਂਕਿ ਗੁਰੂ ਸਾਹਿਬ ਆਪ ਪਿਆਰ ਵਾਲੇ ਗੁਰਸਿੱਖਾਂ ਦਾ ਸਤਿਕਾਰ ਬਹੁਤ ਕਰਦੇ ਨੇ। ਕਹਿੰਦੇ ਵਾਹਿਗੁਰੂ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੋ, ਇੱਕ ਤੋਂ ਲੈ ਕੇ 1430 ਅੰਗ ਨੇ। ਕਈ ਅੰਕ ਕਹਿੰਦੇ, ਅੰਕ ਨਹੀਂ, ਅੰਕ ਤੇ ਕਿਤਾਬ ਦੇ ਹੁੰਦੇ ਨੇ, ਅੰਗ ਨੇ, ਜਿਵੇਂ ਸਾਡੇ ਅੰਗ ਨੇ ਨਾ ਸਰੀਰ ਦੇ, ਤੇ ਗੁਰੂ ਗ੍ਰੰਥ ਸਾਹਿਬ ਜੀ ਦੇ 1430 ਅੰਗ ਨੇ, ਤੇ ਤਕਰੀਬਨ ਹਰ ਅੰਗ ਦੇ ਉੱਤੇ ਨਾਮ ਜਪਣ ਵਾਲੇ ਦੀ ਸਿਫਤ ਕੀਤੀ ਹੋਈ ਹੈ। ਤਿੰਨ ਚੀਜ਼ਾਂ ਮਿਲਣਗੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਤੁਹਾਨੂੰ। ਪਹਿਲੀ, ਗੁਰ ਪਰਮੇਸ਼ਰ ਦੀ ਤੁਹਾਨੂੰ ਸਿਫਤ ਮਿਲੇਗੀ। ਕਹਿੰਦੇ ਵਾਹਿਗੁਰੂ। ਇੰਨਾ ਨਾ ਬੋਲੋ, ਗੱਜ ਕੇ ਬੋਲੋ, ਵਾਹਿਗੁਰੂ। ਗੁਰ ਪਰਮੇਸ਼ਰ ਦੀ ਸਿਫਤ, ਅਕਾਲ ਪੁਰਖ ਦੀ, ਗੁਰ ਪਰਮੇਸ਼ਰ ਦੀ ਸਿਫਤ। ਦੂਸਰਾ, ਨਾਮ ਦੀ ਵਡਿਆਈ, ਤੇ ਤੀਸਰਾ, ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਦੀ ਵਡਿਆਈ। ਇਹ ਤਿੰਨ ਚੀਜ਼ਾਂ ਮਿਲਣਗੀਆਂ ਤੁਹਾਨੂੰ, ਸੁਣਿਓ। ਤੇ ਨਾਮ ਜਪਣ ਵਾਲਿਆਂ ਦਾ ਸਤਿਕਾਰ ਪਿਆਰਿਓ ਡਟ ਕੇ ਕਰਿਆ ਕਰੋ, ਡਟ ਕੇ। ਪਰ ਇਹ ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ ਵੀ ਕਹਿੰਦੇ ਨੇ, ਅੰਤਰ ਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੇ ਗੇ। ਪੜੋ ਮੋਕੋ ਕਰ ਸੰਤਨ ਕੀ। ਇਹ ਮੈਂ ਤੇ ਨਹੀਂ ਨਾ ਕਿਹਾ, ਗੁਰੂ ਗ੍ਰੰਥ ਸਾਹਿਬ ਕਹਿੰਦੇ, ਹਮ ਸੰਤਨ ਕੀ ਦੇਨ ਪਿਆਰੇ। ਉੱਚੀ ਬੋਲਿਆ ਕਰੋ, ਹਮ ਸੰਤਨ ਕੀ ਦੇਨ ਪਿਆਰੇ, ਹਮ ਸੰਤਨ ਕੀ ਸਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਕਮਾਈ ਵਾਲਿਆਂ ਦਾ ਸਤਿਕਾਰ ਕਰ। ਇਸੇ ਵਾਸਤੇ ਅਰਦਾਸ ਤੋਂ ਬਾਅਦ ਜਦੋਂ ਝੁਕਦੇ ਆ ਨਾ ਆਪਾਂ, ਝੁਕਣ ਤੋਂ ਪਹਿਲਾਂ ਇੱਕ ਲਾਈਨ ਬੋਲ ਕੇ ਝੁਕਦੇ ਆ, ਧੰਨ ਗੁਰੂ ਗ੍ਰੰਥ ਸਾਹਿਬ, ਕਿਰਪਾ ਦਾ ਖਾਤਾ ਖੋਲੀ ਸਹੀ ਪਿਆਰੇ, ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ। ਗੁਰਸਿੱਖਾਂ ਦਾ ਸਤਿਕਾਰ ਕਰਨਾ ਸਿੱਖੋ। ਇਹ ਨਹੀਂ ਮੈਂ ਤੇ ਚਿੱਟੀ ਪੱਗ ਬਣਦਾ ਨੀਲੀ ਵਾਲੇ ਨੂੰ ਫਤਿਹ ਕਿਉਂ ਬੁਲਾਵਾਂ, ਕਹਿ ਦਿਓ ਵਾਹਿਗੁਰੂ। ਹੈ, ਮੈਂ ਨੀਲੀ ਬਣਦਾ ਮੈਂ ਕਾਲੀ ਵਾਲੇ ਨੂੰ ਕਿਉਂ ਬੁਲਾਵਾਂ, ਮੈਂ ਤੇ ਦੁਮਾਲਾ ਸਜਾਉਂਦਾ ਮੈਂ ਦੂਜੇ ਨੂੰ ਨਹੀਂ। ਭਾਈ, ਇੱਕ ਦੂਜੇ ਦਾ ਸਤਿਕਾਰ ਕਰਨਾ ਸਿੱਖੀਏ, ਬਾਪੂ ਬੜਾ ਖੁਸ਼ ਹੋਏਗਾ। ਇਹ ਗੱਲ ਭੁੱਲ ਜਿਆ ਕਰੋ, ਮੈਂ ਨੀਲੀ ਬਣਦਾ, ਕਾਲੀ ਬਣਦਾ, ਮੈਂ ਗੋਲ ਬਣਦਾ, ਮੈਂ ਕਿਹੜੀ ਪੱਗ ਬਣਦਾ, ਮੈਂ ਚੋਲਾ ਪਾਉਂਦਾ, ਮੈਂ ਪਜਾਮੀ ਪਾਉਂਦਾ। ਸੁਣਿਓ, ਮੈਂ ਤੇ ਬਿਹੰਗਮ ਸਿੰਘ ਕੁਝ ਵੀ ਆ, ਪਰ ਸਭ ਤੋਂ ਪਹਿਲੇ ਤੂੰ ਕਲਗੀਆਂ ਵਾਲਾ ਦਾ ਪੁੱਤਰ ਹੈ। ਕਹਿ ਦਿਓ ਵਾਹਿਗੁਰੂ। ਕਿਸੇ ਸੰਪਰਦਾਇ ਦਾ ਤੂੰ ਬਾਅਦ ਵਿੱਚ ਹੈ, ਸਭ ਤੋਂ ਪਹਿਲੇ ਚਿੱਟੀ ਪੱਗ ਬੰਨਣ ਵਾਲਾ, ਨੀਲੀ ਪੱਗ ਬੰਨਣ ਵਾਲਾ, ਕਾਲੀ ਭਾਵੇਂ ਗੋਲ ਦੁਮਾਲਾ ਸਜਾਉਣ ਵਾਲਾ, ਜਿਹੜਾ ਵੀ ਹੈ, ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਰੇ ਬੱਚੇ ਨੇ। ਸੰਪਰਦਾਇ ਦੇ ਤੇ ਆਪਾਂ ਬਾਅਦ ਚੋਂ ਬਣੇ, ਤੇ ਇੱਕ ਦੂਜੇ ਦਾ ਸਤਿਕਾਰ ਕਰਨਾ ਸਿੱਖੀਏ। ਭਾਈ, ਜਦੋਂ ਇੱਕ ਦੂਜੇ ਦਾ ਅਸੀਂ ਸਤਿਕਾਰ ਕਰਾਂਗੇ, ਕਲਗੀਆਂ ਵਾਲਾ ਬੜਾ ਖੁਸ਼ ਹੋਏਗਾ। ਫਿਰ ਕਲਗੀਆਂ ਵਾਲਾ ਕਹੇਗਾ, ਮੇਰਾ ਕਿਹਾ ਅੱਜ ਥਾਂ ਪੈ ਗਿਆ, ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸਤਿਚਾਰ। ਮਹਾਰਾਜ ਫਿਰ ਕਹਿਣਗੇ, ਚਾਰ ਮੂਹੇ ਤੋਂ ਕਿਆ ਹੁਆ ਜੀਵਤ, ਤੇ ਜੇ ਆਪਸ 'ਚ ਲੜ ਲੜ ਕੇ ਮਰ ਜਾਂਗੇ ਫਿਰ ਗੱਲ ਨਹੀਂ ਜੇ ਬਣਨੀ, ਆਪਸ 'ਚ ਨਾ ਲੜੀਏ। ਭਾਈ, ਮੇਰੀ ਬੇਨਤੀ, ਗੁਰਸਿੱਖਾਂ ਦਾ ਸਤਿਕਾਰ ਕਰੋ। ਇੱਕ ਬੜਾ ਪਿਆਰਾ ਗੁਰਸਿੱਖ ਬਾਬਾ ਨੰਦ ਸਿੰਘ, ਉਹ ਬੈਠੇ ਨੇ, ਤੇ ਇੱਕ ਆ ਗਿਆ ਗੁਰਮੁਖ ਪਿਆਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਲੈ ਕੇ। ਹੁਣ ਗੱਲ ਧਿਆਨ ਨਾਲ ਮੇਰੇ ਲਫ਼ਜ਼ ਸੁਣੀ ਜਾਇਓ। ਜਦੋਂ ਤਸਵੀਰ ਲੈ ਕੇ ਉਹ ਗੁਰੂ ਕਾ ਪਿਆਰਾ ਆਇਆ, ਤੇ ਬਾਬਾ ਨੰਦ ਸਿੰਘ ਜੀ ਨੇ ਨਾ ਗੁਰੂ ਗੋਬਿੰਦ ਸਿੰਘ ਦੀ ਤਸਵੀਰ ਹੱਥ ਵਿੱਚ ਫੜੀ। ਹੁਣ ਤਸਵੀਰ ਅਸੀਂ ਵੀ ਵੇਖਨੇ ਆ, ਤੇ ਸਾਡੀ ਵੇਖਣੀ ਤੇ ਮਹਾਂਪੁਰਖ ਦੀ ਵੇਖਣੀ 'ਚ ਫਰਕ ਬੜਾ। ਤਸਵੀਰ ਵੇਖ ਰਹੇ ਤੇ ਤਸਵੀਰ ਵੇਖਦਿਆਂ ਵੇਖਦਿਆਂ ਨਾ ਟਿਕਟਕੀ ਲੱਗੀ ਪਈ, ਤਸਵੀਰ ਵੱਲ ਵੇਖੀ ਜਾਂਦੇ। ਤੇ ਪਿਆਰੇ, ਉਹ ਜਿਹੜੇ ਹਿਰਦੇ ਦੇ ਬਚਨ ਸੀ ਨਾ, ਰਸਨਾ ਰਾਹੀਂ ਨਿਕਲ ਕੇ ਆਏ ਬਾਹਰ,
ਤੇ ਕੋਲ ਖੜੋਤਾ ਸੀ ਸੇਵਕ, ਉਹਨੇ ਕਰ ਲਏ ਨੋਟ। ਬਾਬਾ ਨੰਦ ਸਿੰਘ ਉਹ ਗੁਰਸਿੱਖ ਮਾਂ ਦਾ ਲਾਲ ਪਤਾ ਕੀ ਬੋਲਿਆ? ਬਾਬਾ ਨੰਦ ਸਿੰਘ ਕਹਿੰਦੇ, ਵਾਹ ਮਰਦ ਗੰਬੜਿਆ, ਤੇਰੀਆਂ ਮੈਂ ਕੀ ਸਿਫਤਾਂ ਕਰਾਂ। ਕਹਦੇ ਵਾਹਿਗੁਰੂ, ਵਾਹਿਗੁਰੂ। ਨਹੀਂ ਏਦਾਂ ਨਾ ਬੋਲੋ, ਵਾਹਿਗੁਰੂ। ਥੋੜਾ ਜ਼ੋਰ ਲਾਓ ਗੱਜ ਕੇ, ਵਾਹਿਗੁਰੂ। ਬੇਨਤੀ ਮੰਨੋਗੇ? ਥੋੜਾ ਜਿਹਾ ਸਾਵਧਾਨ ਹੋ ਕੇ ਬੈਠੋ, ਥੋੜਾ ਜਿਹਾ। ਕਈਆਂ ਨੂੰ ਨੀਂਦ ਦਾ ਵੀ ਵੇਲ ਹੈ ਮੈਨੂੰ ਪਤਾ ਹੈ, ਪਰ ਜਦੋਂ ਥੋੜਾ ਜਿਹਾ ਸੁਚੇਤ ਹੋ ਜਾਓਗੇ ਨਾ, ਆਪੇ ਕਿਰਪਾ ਵਰਦੇਗੀ, ਹੋਰ ਗੁਰੂ ਮਿਹਰ ਕਰੇ ਕਰੇ। ਤੂੰ ਇੱਕ ਕਦਮ ਪਿਆਰ ਦਾ ਵਧਾ, ਅੱਗੋਂ ਆਪੇ ਬਖਸ਼ਿਸ਼ਾਂ ਵਰਤਾ ਦਿੰਦਾ। ਸੁਣਿਓ, ਬਾਬਾ ਨੰਦ ਸਿੰਘ ਉਹ ਗੁਰਸਿੱਖ ਬੋਲਿਆ, ਕਹਿੰਦਾ, ਵਾਹ ਮਰਦ ਗੰਬੜਿਆ, ਤੇਰੀਆਂ ਮੈਂ ਕੀ ਸਿਫਤਾਂ ਕਰਾਂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਜੇ ਕਵੀਆਂ ਚ ਆਈਏ ਸ਼੍ਰੋਮਣੀ ਕਵੀਏ ਤੂੰ, ਜੇ ਲਿਖਾਰੀਆਂ ਚ ਆਈਏ ਵੱਡਾ ਲਿਖਾਰੀਏ ਤੂੰ, ਜੇ ਭਗਤਾਂ ਚ ਆਈਏ ਵੱਡਾ ਭਗਤ ਤੂੰ, ਜੇ ਦਾਨੀਆਂ ਚ ਆਈਏ ਵੱਡਾ, ਜੇ ਰਾਜਿਆਂ ਚ ਆਈਏ ਵੱਡਾ ਰਾਜਾ ਤੂੰ, ਜੇ ਗ੍ਰਸਤੀਆਂ ਚ ਆਈਏ ਵੱਡਾ ਗ੍ਰਸਤੀਏ ਤੂੰ, ਜੇ ਜੋਗੀਆਂ ਚ ਆਈਏ ਵੱਡਾ ਜੋਗੀਏ ਤੂੰ, ਤੇ ਜੇ ਯੋਧਿਆਂ ਚ ਆਈਏ ਵੱਡਾ, ਚੀ ਬੋਲਿਆ ਕਰੋ, ਵੱਡਾ ਯੋਧਾ ਤੂੰ। ਕਹਿੰਦੇ ਵਾਹਿਗੁਰੂ, ਉਹ ਜੇ ਤਪੀਸਰਾਂ ਚ ਆਈਏ ਵੱਡਾ ਤਪੀਸਰੇ ਤੂੰ, ਉਹ ਜੇ ਤੂੰ ਸੁੰਦਰ ਮਨੁੱਖਾਂ ਚ ਆਈਏ ਸਭ ਤੋਂ ਸੁੰਦਰ ਤੂੰ, ਜੇ ਮਹਾਰਾਜਿਆਂ ਚ ਆਈਏ ਵੱਡਾ ਮਹਾਰਾਜਾ ਤੂੰ, ਤੇ ਜੇ ਸ਼ਹਿਨਸ਼ਾਹਾਂ ਚ ਆ ਜਾਈਏ ਵੱਡਾ ਸ਼ਹਿਨਸ਼ਾਹ ਤੂੰ। ਕਹਿੰਦੇ ਵਾਹਿਗੁਰੂ, ਉਹ ਗੱਜ ਕੇ ਬੋਲੋ, ਉਹ ਜੇ ਸੂਰਬੀਰਾਂ ਚ ਆਈਏ ਵੱਡਾ ਸੂਰਬੀਰੇ ਤੂੰ, ਜੇ ਲਿਖਾਰੀਆਂ ਚ ਆਈਏ ਵੱਡਾ ਲਿਖਾਰੀਏ ਤੂੰ, ਜੇ ਤਿਆਗੀਆਂ ਚ ਆਈਏ ਵੱਡਾ ਤਿਆਗੀਏ ਤੂੰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਕੋਈ ਵੀ ਗੁਣ ਇਹੋ ਜਿਹਾ ਨਹੀਂ ਜਿਹੜਾ ਤੇਰੇ ਅੰਦਰ ਮੌਜੂਦ ਨਾ ਹੋਵੇ। ਮੈਂ ਤੇ ਚੰਦਕ ਬੋਲੇ ਨੇ, ਚੰਦਕ, ਪਰ ਅਸਲੀਅਤ ਜੇ ਜਦੋਂ ਸਾਰੀ ਕਾਇਨਾਤ ਦੇ ਗੁਣ ਇੱਕ ਜਗ੍ਹਾ ਤੇ ਇਕੱਤਰਿਤ ਹੋਏ, ਉਦੋਂ ਬਣਿਆ ਕਲਗੀਆਂ ਵਾਲਾ। ਜਦੋਂ ਸਾਰੀ ਕਾਇਨਾਤ ਦੀਆਂ ਅੱਛਿਆਈਆਂ ਚੰਗਿਆਈਆਂ ਇੱਕ ਜਗ੍ਹਾ ਤੇ ਇਕੱਤਰਿਤ ਹੋਈਆਂ, ਉਦੋਂ ਬਣਿਆ ਕਲਗੀਆਂ ਵਾਲਾ। ਕਹਦੇ ਵਾਹਿਗੁਰੂ, ਇੱਕ ਗੁਣ ਵਾਲੀ ਝਾਤੀ ਪਾਲੋ ਨਾ, ਸਿਰਫ ਇੱਕ ਗੁਣ ਵਾਲੀ। ਮੈਂ ਕਹਿੰਦਾ ਰੋਮ ਰੋਮ ਤੁਹਾਡਾ ਵਿਕ ਜਾਏਗਾ, ਇੱਕ ਗੁਣ ਵਾਲੀ, ਇੱਕ ਗੁਣ, ਉਹ ਵੀ ਚੰਦ ਚ ਮਿੰਟਾਂ ਲਈ। ਪੂਰੀ ਤੇ ਮੈਂ ਪਹਿਲੇ ਦੱਸਿਆ, ਵਡਿਆਈ ਕੋਈ ਕਰ ਹੀ ਨਹੀਂ ਸਕਦਾ। ਇੱਕ ਗੁਣ, ਆਓ ਜਰਾ ਥੋੜਾ ਜਿਹਾ ਚੈਪਟਰ ਖੋਲੀਏ ਇੱਕ ਗੁਣ ਦਾ ਮਹਾਰਾਜ ਜੀ ਦੇ। ਉਹ ਕਿਹੜਾ ਗੁਣ ਹੈ? ਯੋਧਿਆਂ ਦਾ ਗੁਣ। ਸੁਣਨਾ ਧਿਆਨ ਨਾਲ ਬੇਨਤੀ, ਮੈਂ ਵਿੱਚੋਂ ਵਿੱਚ ਤੁਹਾਡੇ ਕੋਲੋਂ ਪੁੱਛਣਾ ਜੀ, ਇੱਕ ਵਾਰੀ ਬੋਲਿਓ ਵਾਹਿਗੁਰੂ, ਵਾਹਿਗੁਰੂ। ਥੱਕ ਗਏ ਹੋ ਲੱਗਦਾ, ਵਾਹਿਗੁਰੂ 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 ਵਾਹਿਗੁਰੂ। ਇੱਕ ਗੁਣ ਦਾ ਚੈਪਟਰ ਆਓ ਚੰਦ ਕੁ ਮਿੰਟਾਂ ਲਈ ਖੋਲੀਓ, ਗੁਣ ਹੈ ਯੋਧਿਆਂ ਦਾ ਗੁਣ। ਕਿਹੜਾ ਗੁਣ ਹੈ? ਯੋਧਿਆਂ ਦਾ। ਉੱਚੀ ਬੋਲੋ, ਯੋਧਿਆਂ ਦਾ ਗੁਣ, ਯੋਧਿਆਂ ਦਾ ਗੁਣ। ਮੈਂ ਤੇ ਬੜੀ ਨਿਮਰਤਾ ਨਾਲ ਬੇਨਤੀ ਕਰਦਾ, ਕਈ ਤੇ ਚਲੋ ਮੈਂ ਕੀ ਹੋਰ ਆਖਾਂ। ਕਹਦੇ ਵਾਹਿਗੁਰੂ, ਉਦਨ ਮੇਰਾ ਧਿਆਨ ਨਾ ਹੀ ਜਾਵੇ, ਨਹੀਂ ਤੇ ਕਈ ਸਟੇਜਾਂ ਤੇ ਬਹਿ ਕੇ ਸੰਗਤ ਨੂੰ ਇਉਂ ਝਿੜਕਾਂ ਦੇਣਗੇ, ਉਹ ਸਿੱਧੀ ਨਹੀਂ ਹੁੰਦੀ, ਬਹਿੰਦੀ ਨਹੀਂ ਏਦਾਂ ਸਿੱਧਾ ਹੋ ਕੇ ਬਹਿਦਾ। ਨਹੀਂ, ਇਹ ਸੰਗਤ ਵੱਡੀ ਹੈ, ਸੰਗਤ ਦਾ ਸਤਿਕਾਰ ਗੁਰੂ ਸਾਹਿਬ ਨੇ ਬੜਾ ਕੀਤਾ ਜੀ। ਇੱਥੋਂ ਤੱਕ ਕਿਹਾ, ਵਿੱਚ ਸੰਗਤ ਹਰ ਪ੍ਰਭ ਵਸੇ ਜੀ। ਪਰ ਜਦੋਂ ਵੀ ਸੰਗਤ 'ਚ ਬੋਲ ਬੋਲ, ਨਿਮਰਤਾ ਨਾਲ ਬੋਲ, ਨਿਮਰਤਾ ਨਾਲ, ਕਿਉਂਕਿ ਇਹਨਾਂ 'ਚ ਮੇਰੇ ਪਰਮੇਸ਼ਰ ਦੀ ਵਸਦੀ। ਜਦੋਂ ਵੀ ਸੰਗਤ ਦੇ ਵਿੱਚ ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਬਚਨ ਨੇ, ਸਾਧ ਸੰਗਤ ਮੈਂ ਨੀਵੇਂ ਚਲੋ, ਜਦੋਂ ਵੀ ਸੰਗਤ ਵਿੱਚ ਚੱਲ ਨੀਵਾਂ ਹੋ ਕੇ ਚੱਲ, ਮਧੁਰ ਗਿਰਾ ਹਾਂਜੀ ਸਭ ਕੋ ਮਿਲੋ। ਕਹਿੰਦੇ ਵਾਹਿਗੁਰੂ, ਮਧੁਰ ਕਹਿੰਦੇ ਮਿੱਠਾ, ਗਿਰਾ ਕਹਿੰਦੇ ਜ਼ਬਾਨ, ਕਹਿੰਦੇ ਮਿੱਠੀ ਜ਼ਬਾਨ ਨਾਲ ਮਿਲ ਸਭ ਨੂੰ। ਇਹ ਨਹੀਂ ਕਿ ਸੰਗਤ ਨੂੰ ਟੁੱਟ ਟੁੱਟ ਕੇ ਪੈਣਾ, ਨਹੀਂ ਭਾਈ, ਸੰਗਤ ਵੱਡੀ ਹੈ, ਸੰਗਤ ਵੱਡੀ। ਕੋਈ ਵੀ ਬੇਨਤੀ ਕਰਨੀ ਹੱਥ ਜੋੜ ਕੇ ਨਿਮਰਤਾ ਨਾਲ ਕਰ ਸਕਦਾ, ਰੋਗ ਪਾ ਕੇ ਨਹੀਂ। ਇਹਨਾਂ ਦੇ ਵਿੱਚ ਤੇ ਪਰਮੇਸ਼ਰ ਬੈਠਾ, ਇਹਨਾਂ ਵਿੱਚ ਤੇ ਕਲਗੀਆਂ ਵਾਲਾ ਬੈਠਾ। ਇਹ ਉਹ ਸੰਗਤ ਹੈ ਜਿਸ ਸੰਗਤ ਦੀ ਸੇਵਾ ਧੰਨ ਗੁਰੂ ਅਰਜਨ ਦੇਵ ਆਪ ਪੱਖਾ ਝੱਲ ਕੇ ਕਰਦੇ ਰਹੇ ਨੇ, ਪਿਪਲੀ ਸਾਹਿਬ। ਕਹਿੰਦੇ ਵਾਹਿਗੁਰੂ, ਇਹ ਉਹ ਸੰਗਤ ਹੈ ਜਦੋਂ ਸੰਗਤ ਵਿੱਚ ਬਜ਼ੁਰਗ ਬੰਦੇ ਆਏ ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਆਪ ਆਪਣੇ ਹੱਥਾਂ ਨਾਲ ਉਹਨਾਂ ਦੀਆਂ ਲੱਤਾਂ ਘੁੱਟਦੇ ਰਹੇ ਨੇ। ਇਹ ਉਹ ਸੰਗਤ ਹੈ, ਇਸ ਸੰਗਤ 'ਚ ਕੌੜੇ ਬੋਲਣਾ ਬੋਲ। ਸੁਣਿਓ, ਮੇਰੀ ਬੇਨਤੀ ਨਿਮਾਣੇ ਦੀ, ਮੰਨ ਲਓ ਥੋੜਾ ਜਿਹਾ ਸਾਵਧਾਨ ਹੋ ਜਾਓ। ਕਹਿੰਦੇ ਵਾਹਿਗੁਰੂ, ਵਾਹ, ਨਹੀਂ ਏਦਾਂ ਨਹੀਂ,
14 जंगा लड़िया ने वड्डिया महाराज जी ने 14। एक दिन मैं सिंह साहब ज्ञानी मान सिंह जी उन्हां दी कथा सुन रहा सां सचखंड श्री हरिमंदर साहब तो जो पीटीसी दे आउंदी ना मंजी साहब तो कथा उन्होंने आख्या 14 वड्डियां जंगा ने ते 3 छोटियां मिला लईए ते कुल 17 जंगा ने 17 योधियां च वड्डा योधा कीवें 17 दियां 17 जंगा दे विच एक भी जंग च गुरु गोबिंद सिंह ने आप पहले हमला नहीं कीता। गल सुनियो, एक भी जंग विच पहले आप हमला नहीं कीता, जे कोई हमला करन आया ते उदा जवाब दिता है। कह दे वाहिगुरु ते सारियां दियां सारियां जंगा विच फतेह प्राप्त कीती। सुने जकारे दा जवाब ना सारे दया करो स्टेज तो भी एक बारी बोलो वाहिगुरु वाहिगुरु। सारियां जंगा दे विच जित प्राप्त कीती। सुनन वाली गल जे आप पहले किसे जंग विच हमला नहीं कीता, हुण तुसी सियाणे हो, तुहाडे घर कोई मेहमान आ ही जावे चढ़ के ते उहनूं ते चाह पाणी पिला के तुरोगे ना, कह दो वाहिगुरु वाहिगुरु। जिहड़ा हमला करन आ गया उहदा जवाब देना हमले दा ते धर्म बन गया ना। सारियां जंगां च जित प्राप्त कीती। गल इत्थे नहीं मुक्की, अगे भी चलदी। मैं हैरान हुन्ना गुरु गोबिंद सिंह साहिब सच्चे पातशाह जी ने सारियां जंगां दे विच किसी भी बंदे नाल वैर नहीं कीता। लफ़ज़ सुनियो, किसी भी बंदे नाल वैर नहीं कीता, जे कीता ते बंदे दे औगणा नाल वैर कीता। फिर दोहरा दें, जंग दे मैदान विच किसी भी बंदे नाल वैर नहीं, जे कीता ते ओदे औगणा नाल वैर कीता। तुसी कहोगे ओ किवें, महाराज तीर नहीं सी चलाउंदे? चलाउंदे सी भाई, पर हर तीर दे अगे 1.25 तोला सोना लगा हुंदा सी। किसी ने पूछ लिया, महाराज हर तीर दे अगे 1.25 तोला सोना क्यों? ते कलगी धर पिता मेरे शहनशाह मेरे पिता तुहाडे पिता सांझे पिता ने जवाब पता की दिता। गुरु गोबिंद सिंह कहिंदे, मैं हर तीर दे अगे 1.25 तोला सोना ला के तीर तां चलाउना जिन्नू भी तीर वजे, तीर वजण दे करके जे हो जे जख्मी, मलम पट्टी दा उहदी सारी प्रबंध हो सके, ते जे तीर वजण नाल चढ़ाई कर जावे बाद विच उहदी क्रिया करम ते बच्चियां दी रोजी रोटी दा प्रबंध हो सके। जे बंदे नाल वैर करन वाले हुंदे कदी भी भाई साहब कन्हैया जी नूं इह गल ना कहिंदे। जदों आई शिकायत भाई कन्हैया जी दी, महाराज ने बुला लिया, भाई साहब तुहाडी शिकायत आई, जथेदार जिन्हों बनाया शिकायत लैके आया, तुसीं दुश्मनां नूं पाणी पिलाउंदे? भाई साहब ने हाथ जोड़ ले, महाराज होवे तेरा जथेदार बोले झूठे नहीं हो सकता। जथेदार झूठ नहीं बोलदा, जो उहने वेख्या उहने ते उही कहणा। महाराज कसूर जथेदार दा भी नहीं ते कसूर मेरा भी कोई नहीं। कह दे वाहिगुरु वाहिगुरु। महाराज कहिंदे भाई साहब कहना की चाहुंदे हो? महाराज कसूर जथेदार दा भी नहीं, कसूर मेरा भी नहीं, कसूर ते बस आ अखियां दा है। महाराज कहिंदे कीवें? महाराज पता नहीं मेरियां अखां नूं की हो गया। कह दे वाहिगुरु वाहिगुरु। कन्हैया दस तेरियां अखां नूं की होया? महाराज पता नहीं मेरियां अखां नूं की हो गया। ओह दस भाई कन्हैया तेरियां अखां नूं की होया? महाराज पता नहीं मेरियां अखां नूं की हो गया। ओह जदों दा इन्हां अखां ने तेरा दर्शन कीता, इन्हां नूं तेरे बिना दूजा नजर ही कोई नहीं आउंदा। सच जे पुछदे हो, मैं जंग दे मैदान च किसे दुश्मन नूं पाणी नहीं पिलाउंदा। जदों मेरे अगे कोई बुक कड्डदा मैनूं ते इउं लगदा मेरे कोलों जल तुसीं मंगदे, मैं ते जल तुहानूं छकाउंदा वां। वेखो जे महाराज बंदे नाल वैर करन वाले हुंदे ते भाई कन्हैये नूं कहिंदे, कन्हैया खबरदार जे कल तों तूं जल छकाया ते इदां नहीं ना होया। महाराज बड़े प्रसन्न होए,
ਜਿੱਥੇ ਤੂੰ ਦੁਸ਼ਮਣਾਂ ਨੂੰ ਪਾਣੀ ਪਿਲਾਉਣਾ ਉੱਥੇ ਜ਼ਖਮੀਆਂ ਨੂੰ ਮਲਮ ਵੀ ਲਾ ਦਿਆ ਕਰ। ਕਹਿੰਦੇ ਵਾਹਿਗੁਰੂ ਆਜੇ ਪਿਤਾ ਮੇਰਾ ਦਿਲ ਕਰ ਪਿਆ ਜੇ ਪੜਿਓ ਗੁਰੂ ਗੋਬਿੰਦ ਸਿੰਘ ਜੀ ਦੀ ਵਡਿਆਈ ਚ। ਮੇਰੇ ਤੋਂ ਬਾਅਦ ਵੀਰੋ ਤੁਸੀਂ ਬੋਲੇ ਉੱਠਿਓ ਕੋਈ ਨਾ, ਚੰਦ ਕੁ ਮਿੰਟ ਮੈਂ ਲੈਣੇ ਨੇ ਕਿਉਂਕਿ ਅਗਲੇ ਰੋਜ਼ ਐਵੇਂ ਸਾਡੇ ਵੀ ਨੇ। ਅਗਾਂਹ ਸਾਰੇ ਗੁਰੂ ਜੀ ਦੀ ਕਿਰਪਾ ਨਾਲ ਜੋ ਕੱਲ੍ਹ ਦਿੱਲੀ ਵੀ ਸਮਾਗਮ ਨੇ, ਹੋਰ ਅਗਾਂਹ ਸਾਰੇ ਰੁਝੇਵੇਂ ਤੁਹਾਡੀਆਂ ਸੀਸਾਂ ਨਾਲ ਹੀ ਬਣੇ ਹੋਏ ਨੇ ਅਤੇ ਮੈਂ ਬਹੁਤਾ ਸਮਾਂ ਨਹੀਂ ਲੈਣਾ, ਪਰ ਇੱਕੋ ਬੇਨਤੀ ਉੱਠਿਓ ਕੋਈ ਨਾ, ਆਹ ਪਿਤਾ ਜੀ ਦੀ ਵਡਿਆਈ 'ਚ ਆ ਜੁੜਿਓ। ਮੇਰੇ ਤੋਂ ਬਾਅਦ ਵੀਰੋ ਤੁਸੀਂ ਬੋਲਿਓ, ਤੀਜੇ ਹਿੱਸੇ 'ਚ ਭੈਣਾਂ ਬੋਲਿਓ। ਕਹਿੰਦੇ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕੌਣ ਨੇ, ਸਾਰੇ ਬੋਲਿਓ ਪਿਆਰ ਨਾਲ। ਕੁਦਰਤੀ ਇਹ ਪੰਕਤੀ ਮੇਰੇ ਸਾਹਮਣੇ ਆ ਗਈ, ਚੋਜੀ ਮੇਰੇ ਗੋਵਿੰਦਾ ਚੋਜੀ ਮੇਰੇ ਪਿਆਰਿਆ, ਸਾਰੇ ਬੋਲੋ ਚੋਜੀ ਮੇਰੇ ਪਿਆਰਿਆ, ਚੋਜੀ ਮੇਰੇ ਪਿਆਰਿਆ, ਪੜਿਓ ਸਾਰੇ। ਚੋਜੀ ਮੇਰੇ ਗੋਵਿੰਦਾ ਚੋਜੀ ਮੇਰੇ ਪਿਆਰਿਆ, ਚੋਜੀ ਇੱਕ ਬੇਨਤੀ ਮੰਨੋਗੇ, ਥੋੜਾ ਜਿਹਾ ਜ਼ੋਰ ਹੋਰ ਲਾ ਲਓ, ਢਿੱਲਾ ਨਾ ਬੋਲੋ, ਥੋੜਾ ਜਿਹਾ ਜ਼ੋਰ ਹੋਰ ਲਾ ਲਓ। ਚੋਜੀ ਮੇਰੇ ਗੋਵਿੰਦਾ ਚੋਜੀ ਮੇਰੇ ਪਿਆਰਿਆ, ਬੋਲੋ ਚੋਜੀ ਮੇਰੇ ਗੋਵਿੰਦਾ, ਸਾਰੇ ਵੀਰ ਬੋਲੋ ਗੁਰਮੁਖ ਸਾਰੇ, ਚੋਜੀ ਮੇਰੇ ਪਿਆਰਿਆ, ਮੇਰੀਆਂ ਬੋਲੋ ਚੋਜੀ, ਵਾਹ ਵਾਹ ਚੋਜੀ, ਓ ਚੋਜੀ ਮੇਰੇ ਪਿਆਰਿਆ, ਚੋਜੀ ਮੇਰੇ ਪਿਆਰਿਆ, ਚੋਜੀ ਮੇਰੇ ਪਿਆਰਿਆ, ਚੋਜੀ ਮੇਰੇ ਪਿਆਰਿਆ, ਬੋਲੋ ਭੈਣਾ ਚੋਜੀ ਮੇ, ਹਾਂਜੀ ਚੋਜੀ ਮੇਰੇ ਗੋਵਿੰਦਾ ਚੋਜੀ ਹੀ ਮੇਰੇ ਪਿਆਰਿਆ, ਚੋਜੀ ਮੇਰੇ ਗੋਵਿੰਦਾ, ਗੁਰਮੁਖੋ ਬੋਲੋ ਚੋਜੀ ਮੇਰੇ ਪਿਆਰਿਆ, ਭੈਣਾਂ ਮੇਰੀਆਂ ਬੋਲੋ ਚੋਜੀ, ਵਾਹ ਹਰ ਪ੍ਰਭ ਮੇਰਾ ਚੋਜੀ ਜੀਆ, ਹਰ ਆਪੇ ਕਾਣੇ ਉਪਾਏਗਾ, ਮੇਰੇ ਗੋਵਿੰਦਾ ਮੇਰੇ ਗੋਵਿੰਦਾ, ਬੋਲੋ ਮੇਰੇ ਗੋਵਿੰਦਾ, ਸਾਰੇ ਮੇਰੇ ਗੋਵਿੰਦਾ, ਆਪੇ ਗੋਪੀ ਖੋਜੀ ਜੀਓ, ਹਰ ਆਪੇ ਸੰਕਟ ਭੋਗਦਾ, ਮੇਰੇ ਗੋਵਿੰਦਾ ਆਪੇ ਨਸੀਆਂ ਭੋਗੀ ਜੀਓ, ਹਰ ਸੁਜਾਣ ਨ ਭੁੱਲਈ ਮੇਰੇ ਗੋਵਿੰਦਾ, ਆਪੇ ਸਤਿਗੁਰ ਜੋਗੀ ਜੀਓ, ਬੋਲੋ ਚੋਜੀ ਥੱਕੋ ਨਾ, ਵਾਹਿਗੁਰੂ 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 ਵਾਹਿਗੁਰੂ
شہن شاہوں سے تیری تصویر اچھی ہے، ملا تجھ سا مرشد مجھے میری تقدیر اچھی ہے۔ کہہ دے واہ گرو، اور نہیں جے لبنا گرو گوبند سنگھ صاحب ورگا، نہیں جے لبنا، ہے جی ایک باری بولے واہ گرو، واہ گرو، واہ گرو۔ ویکھو اجے یودھیاں دا چیپٹر ہی اسی کھول رہے ہیں چند کمنٹاں دے، یودھیاں دا ਯੋਧਿਆਂ ਚ ਵੱਡਾ ਯੋਧਾ ਹੈ ਤੂੰ। ਸਾਰੇ ਬੋਲੋ ਯੋਧਿਆਂ ਚ ਵੱਡਾ ਕਮਾਲ ਦੀ ਗੱਲ, ਜੰਗ ਦੇ ਮੈਦਾਨ ਵਿੱਚ ਕਿਸੇ ਬੰਦੇ ਨਾਲ ਵੈਰ ਨਹੀਂ, ਉਹਦੇ ਔਗਣ ਨਾਲ ਵੈਰ ਕੀਤਾ, ਔਗਣ ਦਾ ਕਮਾਲ ਦੀ ਗੱਲ ਹੈ, ਕਮਾਲ ਦੀ। ਪਰ ਤੁਸੀਂ ਸਿਆਣੇ ਹੋ, ਜੰਗ ਦੇ ਮੈਦਾਨ ਵਿੱਚ ਉਦਾਂ ਕੋਈ ਅਸੂਲ ਕਾਇਮ ਨਹੀਂ ਰਹਿੰਦਾ, ਸੁਣਿਓ, ਅਸੂਲ ਨਹੀਂ ਕਾਇਮ ਰਹਿੰਦਾ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੰਗ ਦੇ ਮੈਦਾਨ ਵਿੱਚ ਵੀ ਅਸੂਲ ਕਾਇਮ ਰੱਖੇ ਸੀ। ਅੱਜ ਮਨ ਵੇਚ ਕੇ ਜਾਇਓ, ਕੋਈ ਸੋਨੇ ਦਾ ਵੀ ਤੁਹਾਡੇ ਅੱਗੇ ਬਣ ਕੇ ਆ ਜਾਏ ਨਾ, ਸੋਨੇ ਦਾ ਵੀ ਉਹਨੂੰ ਦੂਰੋਂ ਮੱਥਾ ਟੇਕ ਦੇਣਾ, ਬਈ ਚੰਗਾ ਹੋਏਗਾ, ਵੱਡਾ ਹੋਏਗਾ, ਆਪਣੇ ਘਰ ਹੋਏਗਾ, ਰਾਜੀ ਰਹੋ। ਪਰ ਮੇਰੇ ਹਿਰਦੇ ਤੇ ਬਹਿਣ ਦੀ ਥਾਂ ਮੇਰੇ ਕਲਗੀਆਂ ਵਾਲੇ ਦੀ ਹੈ, ਦੂਜੇ ਦੀ ਨਹੀਂ। ਕਹਿ ਦਿਓ ਵਾਹਿਗੁਰੂ, ਵਾਹਿਗੁਰੂ। ਸੱਚਾਈ ਏ, ਸੱਚਾਈ ਨਹੀਂ ਜੇ ਮਿਲਣਾ ਪਿਓ ਵਰਗਾ। ਜੰਗ ਦੇ ਮੈਦਾਨ ਵਿੱਚ ਵੀ ਅਸੂਲ ਕਾਇਮ ਰੱਖੇ ਸੀ, ਅਸੂਲ ਨਿਹੱਥੇ ਤੇ ਵਾਰ ਨਹੀਂ, ਪਿੱਠ ਵਾਲੇ ਬੰਨਿਓ ਵਾਰ ਨਹੀਂ, ਹੈ ਜੀ, ਔਰਤ ਤੇ ਵਾਰ ਨਹੀਂ, ਬਜ਼ੁਰਗ ਤੇ ਵਾਰ ਨਹੀਂ, ਬੱਚੇ ਤੇ ਵਾਰ ਨਹੀਂ। ਜੰਗ ਕਰਦੇ ਕਰਦੇ ਜੇ ਕਿਸੇ ਦੇ ਕੇਸ ਖੁੱਲ ਗਏ ਉਹਦੇ ਉੱਤੇ ਵਾਰ ਨਹੀਂ, ਤੇ ਜਿਹੜਾ ਢਹਿ ਕੇ ਸ਼ਰਨ ਆ ਗਿਆ ਉਹਦੇ ਉੱਤੇ ਵਾਰ ਨਹੀਂ। ਕਹਿ ਦਿਓ ਵਾਹਿਗੁਰੂ, ਯੋਧਿਆਂ ਚ ਵੱਡਾ। ਔਰ ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ, ਅੱਜ ਤੱਕ ਮੈਂ ਹੁਣ ਤੱਕ ਵੀ ਬੋਲਦੇ ਹਾਂ ਲਫ਼ਜ਼ ਨਾਲ, ਕਿਉਂਕਿ ਕਲਗੀਆਂ ਵਾਲਾ ਮੇਰਾ ਕਿਤੇ ਗਿਆ ਨਹੀਂ, ਹੁਣ ਵੀ ਬੈਠਾ ਹੈ। ਜਿੰਨੀਆਂ ਵੀ ਜੰਗਾਂ ਸੰਸਾਰ ਤੇ ਹੋਈਆਂ ਨੇ ਪਿਆਰਿਓ, ਉਹ ਜੰਗਾਂ ਦੇ ਤਿੰਨ ਕਾਰਨ ਨੇ ਜਰ ਜੋਰੂ ਤੇ ਜ਼ਮੀਨ, ਜਰ ਜੋਰੂ ਤੇ ਜ਼ਮੀਨ। ਮੈਂ ਗਿਆਨੀ ਸੰਤ ਸਿੰਘ ਮਸਕੀਨ ਜੀ ਦੇ ਇੱਕ ਦਿਨ ਟੇਪ ਸੁਣ ਰਿਹਾ ਸਾਂ, ਕਹਿੰਦੇ ਜੇ ਰਮਾਇਣ ਦੇ ਵਿੱਚੋਂ ਮਾਤਾ ਸੀਤਾ ਨੂੰ ਕੱਢ ਦਈਏ ਤੇ ਰਮਾਇਣ ਦੀ ਰੂਪ ਰੇਖਾ ਹੀ ਕੁਝ ਹੋਰ ਹੋਣੀ ਸੀ। ਕਾਰਨ ਰਾਮ ਤੇ ਰਾਵਣ ਦੀ ਜੰਗ ਦਾ ਇੱਕ ਔਰਤ ਬਣੀ, ਭਾਵੇਂ ਜਿਵੇਂ ਮਰਜ਼ੀ ਕਾਰਨ ਬਣਿਆ, ਰਾਵਣ ਦੀ ਅੱਖ ਮੈਲੀ ਕੋਈ ਜਾਂ ਜੋ ਮਰਜ਼ੀ, ਪਰ ਕਾਰਨ ਔਰਤ। ਮਹਾਭਾਰਤ ਦੇ ਵਿੱਚੋਂ ਦਰੋਪਦੀ ਨੂੰ ਕੱਢ ਦਿਓ, ਹੈ ਜੀ, ਕੌਰਵਾਂ ਦਾ ਤੇ ਪਾਂਡਵਾਂ ਦਾ ਝਗੜਾ ਹੋਣਾ ਹੀ ਨਹੀਂ ਸੀ। ਕਹਿ ਦਿਓ ਵਾਹਿਗੁਰੂ, ਚੰਗੇ ਸਾਰੇ ਨੇ, ਕਿਸੇ ਦੀ ਨਰਾਦਰੀ ਨਹੀਂ। ਹਰ ਕੋਈ ਅਵਤਾਰ ਪੈਗੰਬਰ ਜਿਵੇਂ ਆਪਣੀ ਡਿਊਟੀ ਲੈ ਕੇ ਆਇਆ, ਠੀਕ, ਪਰ ਬਾਜਾਂ ਵਾਲੇ ਵਰਗਾ ਬਾਜਾਂ ਵਾਲਾ, ਉਹ ਜਿੰਨੀਆਂ ਜੰਗਾਂ ਸੰਸਾਰ ਤੇ ਹੋਈਆਂ ਨੇ ਤਿੰਨ ਕਾਰਨ ਨੇ, ਜਰ ਜੋਰੂ ਤੇ ਜ਼ਮੀਨ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇੱਕ ਵੀ ਜੰਗ ਜਰ ਜੋਰੂ ਤੇ ਜ਼ਮੀਨ ਦੀ ਖਾਤਰ ਨਹੀਂ ਹੋਈ। ਉਹ ਮਹਾਰਾਜ ਦੀਆਂ ਜਿੰਨੀਆਂ ਜੰਗਾਂ ਹੋਈਆਂ ਨੇ ਸੱਚ ਦੀ ਖਾਤਰ ਤੇ ਧਰਮ ਦੀ ਖਾਤਰ ਹੋਈਆਂ ਨੇ। ਜੰਗਾਂ ਹੋਈਆਂ ਸੱਚ ਤੇ ਧਰਮ ਦੀ ਖਾਤਰ। ਕਹਿ ਦਿਓ ਵਾਹਿਗੁਰੂ, ਵਾਹਿਗੁਰੂ। ਨਹੀਂ ਜੇ ਲੱਭਣਾ ਬਾਜਾਂ ਵਾਲੇ ਵਰਗਾ। ਆ ਜਿੰਨੇ ਇੱਥੇ ਬੈਠੇ ਹੋ ਨਾ, ਮੇਰੀ ਬੇਨਤੀ ਹੈ, ਜੇ ਕੋਈ ਨਗਾਂ ਦੀਆਂ ਮੁੰਦਰੀਆਂ ਤੇ ਵਿਸ਼ਵਾਸ ਕਰਨ ਵਾਲਾ ਬੈਠਾ ਤੇ ਅੱਜ ਤੋਂ ਉਹ ਕੰਮ ਛੱਡ ਦੇਣ, ਹੈ ਜੀ, ਫਲਾਣਾ ਨਗ ਪਾਵਾਂਗੇ ਸੁੱਖ ਸ਼ਾਂਤੀ ਆ ਜਾਏਗੀ, ਫਲਾਣਾ ਪਾਵਾਂਗੇ ਘਰ ਦਾ ਕਲੇਸ਼ ਮੁੱਕ ਜਾਏਗਾ। ਨਹੀਂ, ਜੇ ਕੋਈ ਵਸਤੂ ਸ਼ਾਸਤਰ ਨੂੰ ਮੰਨਣ ਵਾਲਾ ਬੈਠਾ ਜੋ ਉਹ ਕੰਮ ਛੱਡ ਦੇਣਾ। ਇਸ ਵਾਸਤੇ ਕੁਰਬਾਨੀਆਂ ਨਹੀਂ ਕੀਤੀਆਂ ਪਿਓ ਨੇ ਸਾਡੇ ਕਿ ਸਿੱਖ ਮੇਰੇ ਦੂਜੇ ਪਾਸੇ ਜਾਣ,
ਜੇ ਕੋਈ ਕਬਰਾਂ ਨੂੰ ਪੂਜਣ ਵਾਲਾ ਬੈਠਾ ਹੈ ਬੜੀਆਂ ਮਸਾਣੀਆਂ ਨੂੰ, ਅੱਜ ਉਹ ਕੰਮ ਛੱਡ ਕੇ ਜਾਇਓ। ਕਹਿੰਦੇ ਵਾਹਿਗੁਰੂ। ਮੈਂ ਇੱਕ ਜਾਣੇ ਕੋ ਪੁੱਛ ਲਿਆ ਸੀ, ਮੈਂ ਕਿਹਾ ਕਬਰਾਂ ਤੇ ਜਾ ਕੇ ਕਈ ਦੀਵਾ ਬਾਲਦੇ ਬਾਲਦੇ ਕਿਉਂ ਨੇ? ਸੁਣਿਓ। ਤੇ ਉਹਨੇ ਮੈਨੂੰ ਜਵਾਬ ਦਿੱਤਾ, ਕਹਿੰਦੇ ਜੀ ਕਬਰਾਂ ਤੇ ਦੀਵਾ ਲੋਕ ਜਾ ਕੇ ਤਾਂ ਕਰਕੇ ਬਾਲਦੇ, ਕਬਰਾਂ ਤੋਂ ਡਰ ਬੜਾ ਲੱਗਦਾ। ਕਹਿੰਦੇ ਵਾਹਿਗੁਰੂ। ਕਈ ਸਿੱਖਾਂ ਨੂੰ ਵੀ ਲੱਗਦਾ ਹੈਂਜੀ, ਮੈਂ ਤਾਂ ਕਰਕੇ ਬੋਲਦਾ ਪਿਆ। ਜਿਹੜੇ ਤੇ ਜੁੜੇ ਨੇ ਰੰਗੇ ਨੇ ਉਹਨਾਂ ਦੀ ਗੱਲ ਨਹੀਂ। ਬੱਚਿਓ ਬਹਿ ਜਾਓ ਦੋ ਮਿੰਟ, ਤੁਹਾਡੇ ਕਰਕੇ ਇਕਾਗਰਤਾ ਭੰਗ ਹੁੰਦੀ। ਬਹਿ ਜਾਓ ਇੱਕ ਵਾਰੀ, ਬੋਲੋ ਵਾਹਿਗੁਰੂ। ਨਹੀਂ ਏਦਾਂ ਨਹੀਂ, ਗੱਜ ਕੇ ਬੋਲੋ ਵਾਹਿਗੁਰੂ। ਮਸਾਂ ਮਸਾਂ ਦੇ ਮਾਹੌਲ ਟਿਕਾਣੇ ਤੇ ਆਇਆ ਜੀ ਦੀ ਕਿਰਪਾ ਨਾਲ, ਜਿਹੜੀ ਸੰਗਤ ਖਿੰਡ ਕੇ ਬੈਠੀ, ਜਦੋਂ ਤੁਸੀਂ ਅੱਗੇ ਆ ਗਏ, ਬਾਹਰ ਵਾਲੇ ਵੀ ਆ ਗਏ, ਤੇ ਸੋਹਣੀ ਕਿਰਪਾ ਕਰਤੀ ਗੁਰੂ ਨੇ। ਇੱਕ ਵਾਰੀ ਬੋਲਿਓ ਵਾਹਿਗੁਰੂ। ਨਹੀਂ ਏਦਾਂ ਨਹੀਂ, ਉੱਚੀ ਬੋਲੋ ਵਾਹਿਗੁਰੂ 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 ਵਾਹਿਗੁਰੂ। ਕਈ ਸਿੱਖਾਂ ਨੂੰ ਵੀ ਡਰ ਲੱਗਦਾ ਕਬਰਾਂ ਤੋਂ, ਮਾਫੀ ਦੇਣਾ ਮੈਨੂੰ ਲਫ਼ਜ਼ ਸਿੱਖ ਵਰਤਣਾ ਪੈ ਰਿਹਾ, ਅਸਲੀਅਤ ਚ ਸਿੱਖ ਨਹੀਂ, ਪਹਿਰਾਵਾ ਹੈ। ਜਿਹੜਾ ਕਰਨੀ ਵਾਲਾ ਮਰਦਾ ਮਰ ਜਾਂਦਾ ਪਰ ਦੂਜੇ ਪਾਸੇ ਨਹੀਂ ਜਾਂਦਾ, ਪਰ ਪਹਿਰਾਵਾ ਜਿਨ੍ਹਾਂ ਨੇ ਸਿੱਖਾਂ ਦਾ ਪਾਇਆ। ਕਈ ਸਿੱਖ ਵੀ ਜਾਂਦੇ, ਪੁੱਛੀਦਾ ਬਈ ਕਿਉਂ ਕਬਰਾਂ ਦੇ ਜਾਂਦੇ, ਦੀਵਾ ਕਿਉਂ ਜੀ? ਡਰ ਬੜਾ ਲੱਗਦਾ ਕਬਰਾਂ ਤੋਂ। ਅੱਛਾ ਭਾਈ, ਕਬਰਾਂ ਤੇ ਜਾ ਕੇ ਜਾਨਵਰ ਗੰਦਗੀ ਕਰਦੇ, ਉਹਨਾਂ ਨੂੰ ਡਰ ਨਹੀਂ ਲੱਗੇ? ਕਹਿੰਦੇ ਵਾਹਿਗੁਰੂ। ਕਬਰਾਂ ਤੇ ਜਾ ਕੇ ਚੂਹਿਆਂ ਨੇ ਆਪਣੀਆਂ ਖੁੱਡਾਂ ਬਣਾ ਲਈਆਂ, ਉਹਨਾਂ ਨੂੰ ਡਰ ਨਹੀਂ ਲੱਗੇ? ਸਾਰੇ ਡਰ ਤੇਰੇ ਲਈ ਬਣੇ ਹੈਂਜੀ। ਜਿਹੋ ਜਿਹਾ ਅੰਦਰ ਸਿਸਟਮ ਰੱਖੋਗੇ ਬਾਹਰ ਵੀ ਉਹੋ ਜਿਹਾ ਪ੍ਰਗਟ ਹੋਏਗਾ। ਅੰਦਰ ਡਰ ਰੱਖੋਗੇ ਬਾਹਰ ਡਰ ਆਏਗਾ, ਤੇ ਕਿੰਨਾ ਚੰਗਾ ਹੋਵੇ ਜੀ ਅੰਦਰ ਰੱਖੋ ਸੋ ਸਤਿਗੁਰ ਪਿਆਰਾ ਮੇਰਾ ਜਿੱਥੇ ਕਿੱਥੇ ਮੈਨੂੰ, ਜੇ ਅੰਦਰ ਰੱਖੋਗੇ ਨਾ ਪਿਆਰਾ ਮੇਰੇ ਨਾਲ ਹੈ, ਤੇ ਬਾਹਰ ਵੀ ਪਿਆਰਾ ਮੇਰੇ ਨਾਲ ਹੀ ਪ੍ਰਗਟ ਹੋਏਗਾ। ਕਹਿੰਦੇ ਵਾਹਿਗੁਰੂ। ਕਬਰਾਂ ਤੋਂ ਡਰਨ ਦੀ ਲੋੜ ਨਹੀਂ। ਵੇਖੋ ਮੁਸਲਮਾਨ ਵੀਰ ਕਬਰਾਂ ਨੂੰ ਨਹੀਂ ਪੂਜਦੇ, ਜਿਹੜਾ ਅਸਲੀ ਮੁਸਲਮਾਨ ਹੈ ਕਬਰ ਨੂੰ ਨਹੀਂ ਪੂਜੇਗਾ, ਉਹਨਾਂ 'ਚ ਮਨਾਈ ਇਹ ਚੀਜ਼ ਦੀ, ਸਿੱਖ ਪੂਜਣ ਲੱਗ ਪਏ। ਤੇ ਮੈਂ ਤੁਹਾਡੀ ਨੌਲੇਜ ਲਈ ਇੱਕ ਬੇਨਤੀ ਕਰ ਰਿਹਾ, ਇਹ ਗੱਲ ਨੂੰ ਸੁਣ ਕੇ ਤੁਹਾਡੇ ਰੋਮ ਰੋਮ 'ਚ ਇੱਕ ਭਰਮਾ ਜਕਾਰਾ ਨਿਕਲੇ। ਸੁਣਿਓ, ਕਈ ਕਬਰਾਂ ਨੂੰ ਪੂਜਦੇ ਨੇ ਜੀ, ਡਰ ਬੜਾ ਲੱਗਦਾ ਹੈਂਜੀ, ਕਿਤੇ ਕੋਈ ਪੀਰ ਜੀ ਆ ਚੀਜ਼ ਸਾਡੀ ਨੁਕਸਾਨ ਨਾ ਕਰ ਦੇਵੇ। ਹੁਣ ਤੁਸੀਂ ਸਿਆਣੇ ਹੋ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਮੈਂ ਗੁਰੂ ਜੀ ਦੀ ਹਜ਼ੂਰੀ 'ਚ ਬੋਲ ਰਿਹਾ ਉਹਦੀ ਕਿਰਪਾ ਨਾਲ। ਆ ਜਿੰਨੇ ਵੀ ਪੀਰ ਫਕੀਰ ਨੇ, ਦੱਸੋ ਇਹਨਾਂ ਦਾ ਹੈੱਡ ਕੁਆਟਰ ਕਿਹੜਾ? ਮੱਕਾ ਕਾਬਾ ਹੀ ਹੈ ਨਾ, ਮੱਕਾ ਸ਼ਹਿਰ ਹੈ ਤੇ ਕਾਬਾ ਅੰਦਰ ਅਸਥਾਨ ਹੈ, ਇਹੋ ਹੀ ਹੈ ਨਾ। ਜਿੰਨੇ ਪੀਰ ਫਕੀਰ ਨੇ, ਸਾਰਿਆਂ ਦਾ ਹੈੱਡ ਕੁਆਟਰ ਕਿਹੜਾ? ਮੱਕਾ। ਸਾਰੇ ਬੋਲੋ, ਕਿਹੜਾ ਹੈੱਡ ਕੁਆਟਰ ਹੈ? ਮੱਕਾ। ਹੁਣ ਸਾਰੇ ਪੀਰ ਫਕੀਰ ਝੁਕਦੇ ਨੇ ਮੱਕੇ ਦੇ ਅੱਗੇ, ਉਸ ਕਾਬੇ ਦੇ ਅੱਗੇ, ਕਿੱਡੀ ਹੈਰਾਨਗੀ ਦੀ ਗੱਲ। ਸਿੱਖ ਵੀ ਡਰਦੇ ਨੇ ਪੀਰਾਂ ਤੋਂ, ਸਿੱਖ ਵੀ ਡਰਦੇ ਨੇ ਕਬਰਾਂ ਤੋਂ। ਉਹ ਜਿੰਨੇ ਪੀਰ ਫਕੀਰ ਨੇ ਸਾਰੇ ਝੁਕਦੇ ਨੇ ਮੱਕੇ ਦੇ ਅੱਗੇ, ਇਹ ਮਾਣ ਵਾਲੀ ਗੱਲ ਹੈ। ਉਹ ਪੀਰ ਫਕੀਰ ਝੁਕਦੇ ਮੱਕੇ ਦੇ ਅੱਗੇ, ਤੇ ਮੱਕਾ ਝੁਕਦਾ ਤੁਹਾਡੇ ਪਿਤਾ ਗੁਰੂ ਨਾਨਕ ਦੇ ਅੱਗੇ। ਸਤਿ ਸ੍ਰੀ ਅਕਾਲ। ਦੱਸੋ ਫਿਰ ਵੱਡਾ ਕੌਣ ਹੈ? ਕਹਿਦਿਆ ਕਰੋ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਲ ਜਿਨ ਕਲ ਰੱਖੀ ਮੇਰੀ। ਉਹ ਜਿਹਦੇ ਅੱਗੇ ਮੱਕਾ ਵੀ ਝੁਕਦਾ ਵੱਡਾ ਤੇ ਉਹ, ਤੇ ਮਾਣ ਵਾਲੀ ਗੱਲ, ਤੂੰ ਉਹਦਾ ਪੁੱਤਰ ਹੈ। ਇਹ ਕੰਮ ਕਰਨੇ ਛੱਡੀਏ ਭਾਈ। ਕਹਿੰਦੇ ਵਾਹਿਗੁਰੂ। ਕੋਈ ਕਰੇ ਪਿਆ, ਸਾਨੂੰ ਕਿਆ ਕਿਸੇ ਨਾਲ ਲੈਣਾ ਦੇਣਾ? ਪਰ ਤੂੰ ਤੇ ਗੁਰੂ ਦਾ ਸਿੱਖ, ਤੂੰ ਤੇ ਇੱਧਰ ਨਾ ਜਾ ਭਾਈ, ਤੂੰ ਤੇ ਗੁਰੂ ਵਾਲਾ, ਤੂੰ ਤੇ ਇੱਧਰ ਨਾ ਜਾ, ਤੂੰ ਤੇ ਗੁਰੂ ਗ੍ਰੰਥ ਸਾਹਿਬ ਦੇ ਕੋਲ ਆਉਣਾ, ਤੂੰ ਤੇ ਨਾ ਜਾ, ਵਾਸਤਾ ਹੀ ਤੈਨੂੰ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਉਹ ਨੀਹਾਂ 'ਚ ਖਲੋਤੇ ਬਾਲਾਂ ਦਾ। ਕਹਿੰਦੇ ਵਾਹਿਗੁਰੂ ਵਾਹਿਗੁਰੂ। ਤੈਨੂੰ ਵਾਸਤਾ ਹੀ, ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ, ਤੇ ਜਦੋਂ ਆਈ ਸੀ ਨਾ ਦੀਵਾਰ, ਉਸਰ ਰਹੀ ਸੀ ਉਹ ਖੂਨੀ ਦੀਵਾਰ, ਤੇ ਗੋਡਿਆਂ ਤੱਕ ਪਹੁੰਚੀ ਸੀ ਨਾ, ਤੇ ਪਿਆਰੇ ਉਸ ਵੇਲੇ ਸਾਹਿਬਜ਼ਾਦਿਆਂ ਨੇ ਦੀਵਾਰ ਟੇਢੀ ਨਹੀਂ ਸੀ ਕਰਾਈ, ਕਹਿੰਦੇ ਤੁਸੀਂ ਇਉਂ ਕਰੋ, ਸਾਡੇ ਗੋਡਿਆਂ ਦੀਆਂ ਚੱਪੜੀਆਂ ਹੀ ਲਾ ਦੇ। ਉਹ ਤੈਨੂੰ ਵਾਸਤਾ ਹੀ ਸਾਹਿਬਜ਼ਾਦਿਆਂ ਦੀਆਂ ਉਹ ਲੱਥੀਆਂ ਗੋਡਿਆਂ ਦੀਆਂ ਚੱਪਣੀਆਂ ਦਾ, ਤੈਨੂੰ ਵਾਸਤਾ ਹੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਉੱਤੇ ਪਏ ਹੋਏ ਉਹ ਛਾਲਿਆਂ ਦਾ, ਉਹ ਤੈਨੂੰ ਵਾਸਤਾ ਹੀ ਸਿੱਖਾ।
ਧੰਨ ਗੁਰੂ ਅਰਜਨ ਦੇ ਪਾਤਸ਼ਾਹ ਜੀ ਜਿਹੜੇ ਤੱਤੀ ਲੋਹ ਦੇ ਉੱਤੇ ਬੈਠੇ ਨੇ ਉਹਨਾਂ ਦੀ ਉਹ ਸੜਦੀ ਕੋਈ ਚਮੜੀ ਦਾ ਉਹ ਮਰਦਾ ਮਰ ਜਾ ਪਰ ਗੁਰੂ ਘਰ ਨੂੰ ਛੱਡ ਕੇ ਕਿਤੇ ਹੋਰ ਨਾ ਜਾ ਮਾਣ ਨਾਲ ਕਹਿ ਤੇ ਸਕੇ ਮੈਂ ਇੱਕ ਪਿਓ ਦਾ ਸਾਂ ਇਹ ਮੇਰੀ ਬੇਨਤੀ ਜੇ ਦੋਵੇਂ ਹੱਥ ਜੋੜ ਕੇ ਪਿਆਰੇ ਮੰਨਿਓ ਇਹਨੂੰ ਜ਼ਰੂਰ ਔਰ ਇਹ ਮੈਸੇਜ ਕੱਲਾ ਆਪਣੇ ਤੱਕ ਨਾ ਰੱਖਿਓ ਬੱਚਿਆਂ ਤੱਕ ਜ਼ਰੂਰ ਪਹੁੰਚਾਇਓ ਜੋ ਮਰਜ਼ੀ ਹੋ ਜਾਏ ਸਾਡੇ ਅੰਦਰ ਤੇ ਆ ਪੜ੍ਹਾਈ ਹੋਵੇ ਸਗਲ ਦੁਆਰ ਕੋ ਛੱਡ ਕੇ ਗਇਓ ਤੁਹਾਰੋ ਮਾਹੇ ਗਹੇ ਕੀ ਲਾਜ ਗੋਬਿੰਦ ਦਾਸ ਸਾਡੇ ਅੰਦਰ ਤੇ ਆ ਪੜ੍ਹਾਈ ਹੋਵੇ ਹਰ ਇੱਕ ਸਹਿ ਨਾਲ ਮੈਂ ਦੋਸਤੀ ਹਰ ਇੱਕ ਸਹਿ ਨਾਲ ਮੈਂ ਰੰਗ ਹਰ ਇੱਕੋ ਮੇਰੋ ਸੱਜਣੋ ਹਰ ਇੱਕ ਸਹਿ ਨਾਲ ਮੈਂ ਸੰਗ ਇਹ ਪੜ੍ਹਾਈ ਕਰਿਓ ਜਿੰਨੇ ਜਨਮ ਵੀ ਮਿਲਣ ਗੁਰੂ ਗੋਬਿੰਦ ਸਿੰਘ ਮਹਾਰਾਜ ਤੇਰੀ ਚਰਨ ਸ਼ਰਨ ਬਾਬਾ ਈਸ਼ਰ ਸਿੰਘ ਏਦਾਂ ਅਰਦਾਸ ਕਰਦੇ ਸੀ ਅਰਦਾਸ ਜਦੋਂ ਕਰਨੀ ਇਹ ਕਹਿਣਾ ਕਿ ਬਾਜਾਂ ਵਾਲੇ ਅਸੀਂ ਇਹ ਨਹੀਂ ਕਹਿੰਦੇ ਸਾਡਾ ਜਨਮ ਮਰਨ ਘੱਟ ਅਸੀਂ ਇਹ ਕਹਿੰਦੇ ਹਾਂ ਮਹਾਰਾਜ ਸਾਨੂੰ ਇਸ ਧਰਤੀ ਤੇ ਜਿੰਨੀ ਵਾਰੀ ਮਰਜ਼ੀ ਭੇਜ ਕਹਿ ਦਿਓ ਵਾਹਿਗੁਰੂ ਵਾਹਿਗੁਰੂ ਸਾਨੂੰ ਭਾਵੇਂ ਇਸ ਧਰਤੀ ਤੋਂ ਜਿੰਨੀ ਵਾਰੀ ਮਰਜ਼ੀ ਬੁਲਾ ਸਾਨੂੰ ਪਸ਼ੂ ਦੀ ਜੂਣ ਦੇ ਸਾਨੂੰ ਪੰਛੀ ਦੀ ਜੂਣ ਦੇ ਭਾਵੇਂ ਰੱਖ ਸਾਨੂੰ ਇੱਥੇ ਭਾਵੇਂ ਰੱਖ ਉੱਥੇ ਪਰ ਬਾਜਾਂ ਵਾਲੇ ਇੱਕ ਬੇਨਤੀ ਰੱਖੀ ਆਪਣੇ ਚਰਨਾਂ ਦੇ ਕੋਲ ਵਾਹਿਗੁਰੂ ਆ ਮੰਗਿਆ ਕਰੋ ਭੱਟਾਂ ਨੇ ਵੀ ਮੰਗਿਆ ਗੁਰ ਅਮਰਦਾਸ ਤਾਰਨ ਤਰਨ ਜਨਮ ਜਨਮ ਪਾਸਰਨ ਤੋਏ ਮਹਾਰਾਜ ਜਿੰਨੇ ਵੀ ਜਨਮ ਮਿਲਣ ਤੇਰੀ ਚਰਨ ਸ਼ਰਨ ਸਾਨੂੰ ਨਾਲ ਮਿਲੇ ਕਹਿੰਦੇ ਵਾਹਿਗੁਰੂ ਅੱਜ ਥੋੜੇ ਚ ਬਹੁਤਾ ਸਮਝ ਲੈਣਾ ਵੇਖੋ ਘੰਟੇ ਦਾ ਸਮਾਂ ਇਉਂ ਬੀਤ ਗਿਆ ਜਿਵੇਂ ਹੁਣੇ ਅਜੇ ਸ਼ੁਰੂ ਹੀ ਕੀਤਾ ਕਹਿੰਦੇ ਵਾਹਿਗੁਰੂ ਪਰ ਮੇਰੀ ਇੱਕੋ ਇੱਕ ਨਿਮਰਤਾ ਸਹਿਤ ਤੁਹਾਨੂੰ ਬੇਨਤੀ ਜੇ ਭਾਈ ਜੋ ਮਰਜ਼ੀ ਹੋ ਜੇ ਜਿਨ੍ਹਾਂ ਦਾ ਆਗਮਨ ਦਿਨ ਮਨਾ ਰਹੇ ਹੋ ਉਹਦੇ ਬਣੇ ਰਹਿਣਾ ਦੂਜੀ ਥਾਂ ਤੇ ਇਹ ਸੀਸ ਨਾ ਚੁੱਕੇ ਸਾਡਾ ਸਤਿਕਾਰ ਸਭ ਦਾ ਕਰੋ ਪਰ ਗੁਰੂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਮਾਈ ਵਾਲੇ ਗੁਰਸਿੱਖਾਂ ਦਾ ਬੰਦਗੀ ਵਾਲੀਆਂ ਰੂਹਾਂ ਦਾ ਸਤਿਕਾਰ ਕਰਨਾ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਂਦੀਆਂ ਨੇ ਪਰ ਪਿਆਰੇ ਗੁਰੂਆਂ ਦੇ ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਨੇ ਦੂਜਾ ਨਹੀਂ ਕਹਿ ਦਿਓ ਵਾਹਿਗੁਰੂ ਗੁਰੂ ਨਾਨਕ ਕਿਰਪਾ ਕਰੇ ਅੱਜ ਇੱਕੋ ਚੈਪਟਰ ਉਹ ਵੀ ਚੰਦ ਕੁ ਮਿੰਟਾਂ ਲਈ ਆਪਾਂ ਖੋਲਿਆ ਯੋਧਿਆਂ ਦਾ ਤੇ ਮਾਣ ਕਰਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੇਵਲ ਤੇ ਕੇਵਲ ਉਹ ਹੀ ਹੈ ਦੂਜਾ ਕੋਈ ਨਹੀਂ ਗੁਰੂ ਨਾਨਕ ਮਿਹਰ ਕਰੇ ਭੁੱਲ ਚੁੱਕ ਦੀ ਤੁਸੀਂ ਖਿਮਾ ਕਰ ਦੇਣਾ ਬੇਅੰਤ ਬੇਅੰਤ ਸ਼ੁਕਰਾਨਾ ਪਿਤਾ ਗੁਰੂ ਗ੍ਰੰਥ ਸਾਹਿਬ ਦਾ ਜਿਨ੍ਹਾਂ ਨੇ ਤਰਸ ਕਰਕੇ ਤੁਹਾਡੇ ਦੀਦਾਰ ਕਰਾਏ ਨੇ ਪ੍ਰਬੰਧਕ ਵੀਰਾਂ ਦਾ ਧੰਨਵਾਦ ਹੈ ਨਾਲ ਜਿੰਨੀਆਂ ਸੰਗਤਾਂ ਬੈਠੀਆਂ ਤੁਹਾਡਾ ਵੀ ਸ਼ੁਕਰਾਨਾ ਜਿਨ੍ਹਾਂ ਨੇ ਬਹਿ ਕੇ ਅਸੀਸ ਦਿੱਤੀ ਕਹਿ ਦਿਓ ਵਾਹਿਗੁਰੂ ਤੇ ਇਹ ਪਿਆਰਿਓ ਜੋ ਕੀਰਤਨ ਭੇਟ ਤੁਸੀਂ ਮਾਇਆ ਦਿੱਤੀ ਜਾਂ ਦਿੰਦੇ ਹੋ ਪਰਮ ਪੂਜਨੀਕ ਭਾਈ ਸਾਹਿਬ ਗੁਰ ਇਕਬਾਲ ਸਿੰਘ ਜੀ ਉਹਨਾਂ ਦੀਆਂ ਸੀਸਾਂ ਪ੍ਰੇਰਨਾ ਦਾ ਸਦਕਾਵ ਜੀ ਦੀ ਮਾਇਆ ਵਿਧਵਾ ਬੀਬੀਆਂ ਦੇ ਮੁੱਖ ਵਿੱਚ ਆਉਂਦਾ ਦਾਣਾ ਬਣ ਕੇ ਪਹੁੰਚਦੀ ਹੈ ਕਦੀ ਆਪਣੀਆਂ ਅੱਖਾਂ ਨਾਲ ਲਾ ਕੇ ਤੱਕੋ ਉਹ ਬੱਚੇ ਉਹ ਪਰਿਵਾਰ ਜਿਨ੍ਹਾਂ ਦੇ ਘਰ 'ਚ ਕੁਝ ਖਾਣ ਨੂੰ ਨਹੀਂ ਜਦੋਂ ਉਹਨਾਂ ਦੇ ਘਰ ਦੇ ਵਿੱਚ ਇਹ ਮਾਇਆ ਨਾਲ ਰੋਟੀ ਬਣਦੀ ਹੈ ਪ੍ਰਸ਼ਾਦਾ ਪਾਣੀ ਪੱਕਦਾ ਅਸੀਸਾਂ ਤੁਹਾਨੂੰ ਮਿਲਦੀਆਂ ਨਾਲ ਦੋ ਸਰਾਵਾਂ ਤਿੰਨ ਸਕੂਲ ਤਿੰਨ ਹਸਪਤਾਲ ਗੁਰੂ ਜੀ ਦੀ ਕਿਰਪਾ ਨਾਲ ਦੋ ਇਤਿਹਾਸਕ ਗੁਰਦੁਆਰੇ ਬਾਬਾ ਦੀਪ ਸਿੰਘ ਦਾ ਜਨਮ ਅਸਥਾਨ ਪਾਉਪਿੰਡ ਸਾਹਿਬ ਭਾਈ ਤਾਰੂ ਸਿੰਘ ਦਾ ਜਨਮ ਅਸਥਾਨ ਪੂਲਾ ਸਾਹਿਬ ਉੱਥੋਂ ਦੀ ਵੀ ਸਾਰੀ ਕਾਰ ਸੇਵਾ ਤੁਹਾਡੇ ਕਿਣਕੇ ਕਿਣਕੇ ਨਾਲ ਹੁੰਦੀ ਹੈ ਆਓ ਇਹ ਪੰਗਤੀ ਪੜ੍ਹੋ ਉਸ ਤੋਂ ਬਾਅਦ ਆਪਾਂ ਕੀਰਤਨ ਦੀ ਕਰਾਂਗੇ ਸਮਾਪਤੀ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਕਿਉਂਕਿ ਸੰਗਤ ਇੱਥੇ ਵੀ ਆਨੰਦ ਮਾਣ ਰਹੀ www.bhaiamandeepsinghji.com ਇੰਟਰਨੈਟ 'ਤੇ ਵੀ ਸਾਰਾ ਪ੍ਰੋਗਰਾਮ ਚੱਲ ਰਿਹਾ ਕਹਿ ਦਿਓ ਵਾਹਿਗੁਰੂ ਇਹ ਅੱਜ ਤੋਂ ਉਪਰਾਲਾ ਸ਼ੁਰੂ ਕੀਤਾ ਪਹਿਲੇ ਅੰਬਾਲੇ ਸੀ ਸਮਾਗਮ ਉਹ ਵੀ ਚੱਲਿਆ ਹੁਣ ਦਾ ਵੀ ਤੇ ਤੁਸੀਂ ਘਰ 'ਚ ਕਿਉਂਕਿ ਅੱਜ ਕੱਲ੍ਹ ਇੰਟਰਨੈਟ ਦਾ ਯੁੱਗ ਹੈ ਤੁਸੀਂ ਘਰ 'ਚ ਵੀ ਆਨੰਦ ਲੈਣਾ ਚਾਹੋ ਇਹਦਾ ਸਮਾਗਮਾਂ ਦਾ ਯੂਟਿਊਬ 'ਤੇ ਜਾ ਕੇ ਸਤਨਾਮ ਸ਼੍ਰੀ ਵਾਹਿਗੁਰੂ ਚੈਨਲ ਹੈ ਉਹਨੂੰ ਸਬਸਕ੍ਰਾਈਬ ਕਰ ਲੈਣਾ ਸਤਨਾਮ ਸ਼੍ਰੀ ਵਾਹਿਗੁਰੂ ਚੈਨਲ ਜਿੰਨੇ ਵੀ ਕੀਰਤਨ ਨੇ ਅੱਜ ਵਾਲਾ ਵੀ ਉਹਦੇ 'ਚ ਪੈ ਜਾਣਾ ਹਫ਼ਤੇ ਦਸਾਂ ਦਿਨਾਂ ਤੱਕ ਅਤੇ ਪੂਰਾ ਵਰਲਡ ਫਿਰ ਲਾਭ ਲੈਂਦਾ ਉਹਨੂੰ ਸਬਸਕ੍ਰਾਈਬ ਕਰ ਲੈਣਾ ਇਹਦੇ ਕੋਈ ਪੈਸੇ ਨਹੀਂ ਲੱਗਣੇ ਬਿਲਕੁਲ ਫ੍ਰੀ ਹੈ ਜਦੋਂ ਸਬਸਕ੍ਰਾਈਬ ਕਰੋਗੇ ਤੁਹਾਨੂੰ ਮੈਸੇਜ ਆ ਜਾਇਆ ਕਰੇਗਾ ਕਿ ਨਵਾਂ ਕੀਰਤਨ ਅਪਲੋਡ ਹੋ ਗਿਆ ਸੰਗਤ ਲਾਭ ਲਵੇ ਇਹ ਸਤਨਾਮ ਸ਼੍ਰੀ ਵਾਹਿਗੁਰੂ ਚੈਨਲ ਇਹ ਆਪ ਜੀ ਨੇ ਸਬਸਕ੍ਰਾਈਬ ਕਰਨਾ ਅੱਜ ਦਾ ਸਾਰਾ ਕੀਰਤਨ ਇਸ ਵੈਬਸਾਈਟ 'ਤੇ ਜਿਹੜਾ ਚੱਲ ਰਿਹਾ ਕੱਲ੍ਹ MH1 ਸ਼ਰਧਾ 'ਤੇ ਲਾਈਵ ਪ੍ਰੋਗਰਾਮ ਹੈ ਦਿੱਲੀਓ ਉਹ ਘਰਾਂ 'ਚ ਆਨੰਦ ਮਾਨਣਾ ਨਾਲ ਇਸ ਸਾਈਟ 'ਤੇ ਵੀ ਹੈ www.bhaiamandeepsinghji.com ਇੱਥੇ ਪਰਸੋਂ ਦਾ ਵੀ ਸ਼ਰਧਾ ਚੈਨਲ 'ਤੇ ਲਾਈਵ ਆਏਗਾ ਨਾਲ ਫਤਿਹ ਚੈਨਲ 'ਤੇ ਅਹਿਸਾਸ ਟੀਵੀ 'ਤੇ ਇਹ ਦੋ ਦਿਨ ਲਗਾਤਾਰ ਲਾਈਵ ਸਮਾਗਮ ਨੇ ਘਰਾਂ 'ਚ ਬਹਿ ਕੇ ਸੰਗਤਾਂ ਲਾਭ ਲੈ ਸਕਦੀਆਂ ਫਿਰ ਤੋਂ ਗੁਰੂ ਜੀ ਦਾ ਸ਼ੁਕਰਾਨਾ ਕਰਦੇ ਹੋਏ ਆਓ ਇਹ ਪੰਕਤੀ ਪੜ੍ਹੋ ਉਸ ਤੋਂ ਬਾਅਦ ਕੀਰਤਨ ਦੀ ਸਮਾਪਤੀ ਹੋਏਗੀ ਜੀ ਨਸ ਵੰਜੋ
ਕਿਲ ਵਿਖੋ ਨਸ ਵਜੋ ਕਿਲ ਵਿਖੋ ਕਰਤਾ